कल तो बेबी के प्रोग्राम है, तुसी आ रहे हो फिर? हाँ हाँ आऊंगी, आऊंगी क्यों नहीं। चल ठीक है, रात नू मिलते हैं फिर ब्याह ते। देखनी है पहले, मैं बाजार जाके नौ नू कपड़ा डीलर ते लेके आवां। नौ लई कि नौहा लई? तेरे तो दो नौहा ने। नहीं लेके ते मैं बड़ी नू जाऊं, छोटी दा तां तैनूं पता ही है। अच्छा रंग करके कहनी है? नहीं भैने जिवें मर्जी ला ला। छोटी नू रंग करके छड्डना, तू दोहां नू ही लै आई। चल देखनी है भैने। चंगा मैं चलदी हां फिर। दोहां नू लै, मैं जिन्हों मर्जी लेके आवां, मेरिया नौहा ने। देखिए आ किदा दा वा, मैं सोचदी रात नू मैं यही पा ला, तू रात नू की पाउणा दिखायो। थोड़ा सूट तो बाला वधिया, मैं भी दो तीन सूट कढ़े आ, इन्हां नू दिखाऊंगी, जेड़ा कहणगे ओही पाऊंगी। मैनू नहीं दिखा सकदी हैगी, मैं सिलेक्ट कर दिंदी आ। ओहो बस हो गई मेरी ताजे बाजार दे विच, थकगी मैं तो। मम्मी तुसी बाजार की करन गए सी? रात नू पार्टी ते नहीं जाना, मैं तेरे लिए सूट लेके आई हां रेडीमेड। वाओ सच्ची? मम्मी मेरे लिए नहीं लेके आंदा ना। तू सूट की करना, रात दा प्रोग्राम आ, असी आपे ही आया मैं, तू घरे रही। पर मम्मी ये ता कहंदे सी असी भी नाल जाना। अच्छा फिर मैनू नहीं सी पता भाई भी तुसी भी जाना, हुण मेरे तो नहीं बार बार बाजार जाया जांदा, जेड़े हैगे ने पुराने उन्हां च ही पा ला। चलो कोई गल नहीं मम्मी, मैं वैसे भी दो तीन सूट कड़े ही नेगे इन्हां नू दिखाउण वास्ते, इन्हां नू ही पुछ लैनी भी उन्हां च केड़ा पावां। मिंदो फिर तू तैयारी कर ला, मैनू सूट दिखा दी, ये ना होवे कुछ होर पाया होवे। दिखा दिंदी आ। तुहानू क्या है मम्मी, तुसी की सोचदे हो? मैं की सोचना, ए मुंडे ने तो मेरी खेह करा के रख दी, मिंडा नू देख के गुस्सा चढ़ जांदा। क्यों? क्योंकि नहीं जदों इहदी फोटो आई सी उहदे तां बथेरी चिट्टी लगदी सी, आ फेस टू फेस देखिया ते काली निकली, आ मुंडे ने पता नहीं इहदे च की देखिया, मेरी इक नहीं मन्नी हैगी, कहिंदा इत्थे ही विआह करवाउणा। चलो छड्डो मम्मी, जद देव नू पसंद आ तुसी काहते इन्ना कलपदे हो? नहीं कलपा ना, जद किते जाणा हुंदा अगला इह कहिंदा मुंडा तां तेरा इन्ना सोहणा, आ नौ तूं इही जी देखी आ, फिर मैं की जवाब देवां लोकां नू? कहिणा की है मम्मी, कह दे करो मुंडे दी पसंद आ। मेनू तां बेड़े च फिरदी नहीं चंगी लगदी, ब्याह च ना ना ना, मैं ही इहनू लैके जाणा, तूं तैयार हो आपां दोनों नाले चलदियां। ठीक है मम्मी जी। ਅਸੀਂ ਜਾ ਕੇ ਆਉਂਦੇ, ਤੂੰ ਘਰੇ ਰਹਿ, ਘਰ ਦਾ ਧਿਆਨ ਰੱਖੀ। ਮਿੰਦੋ ਕੀ ਹੋਇਆ, ਰੋਣੀ ਕਾਹਤੇ ਪਈ? ਕੁਛ ਨੀ, ਮੈਂ ਬਸ ਆਪਣੇ ਆਪ ਤੇ ਰੋਂਦੀ ਪਈ ਸੀ। ਤੂੰ ਵਿਆਹ ਤੇ ਕਿਉਂ ਨੀ ਗਈ? ਮੈਂ ਤਾਂ ਇੰਨੀ ਰੀਝ ਨਾਲ ਤਿਆਰ ਹੋਈ ਸੀ ਵਿਆਹ ਤੇ ਜਾਣ ਵਾਸਤੇ, ਮੰਮੀ ਕਹਿੰਦੇ ਤੂੰ ਘਰੇ ਰਹਿ, ਤੂੰ ਨੀ ਨਾਲ ਜਾਣਾ, ਦੇਵ ਕਿਹੜਾ ਨਾਲ ਜਾ ਰਿਹਾ? ਇਹ ਕੀ ਗੱਲ ਹੋਈ ਵੀ ਜੇ ਦੇਵ ਨੀ ਜਾਊਗਾ ਤਾਂ ਤੂੰ ਵੀ ਨੀ ਜਾਏਂਗੀ? ਤੂੰ ਤਿਆਰ ਹੋਈ ਆ, ਫਿਰ ਤੈਨੂੰ ਲੈ ਕੇ ਜਾਣ ਚ ਕੀ ਹਰਜ ਸੀਗਾ ਉਹਨਾਂ ਨੂੰ? ਮੈਨੂੰ ਨੀ ਪਤਾ, ਸ਼ਾਇਦ ਉਹਨਾਂ ਨੂੰ ਮੈਨੂੰ ਨਾ ਲੈ ਕੇ ਜਾਣ ਦੇ ਵਿੱਚ ਹਦਕ ਮਹਿਸੂਸ ਹੁੰਦੀ ਆ, ਬੇਇੱਜ਼ਤੀ ਮਹਿਸੂਸ ਹੁੰਦੀ ਆ। ਵਿਆਹ ਬਸੇਰਾ ਸੋਹਣਾ ਕੀਤਾ ਅਗਲੇ ਨੇ, ਪਰ ਮੰਮੀ ਕੁਛ ਖਾਸ ਨੀ ਸੀ, ਵਿਆਹ ਤਾਂ ਮੇਰੇ ਪੇਕਿਆਂ ਚ ਹੁੰਦਾ, ਇਹ ਤਾਂ ਉਹਦੇ ਸਾਹਮਣੇ ਕੁਛ ਵੀ ਨੀ ਸੀ। ਚੱਲ ਜਿੰਨੀ ਕੁ ਅਗਲੇ ਚ ਪਹੁੰਚ ਸੀ ਉਨਾ ਕੁ ਕਰ ਲਿਆ, ਪਰ ਨੌ ਬਸੇਰੀ ਸੋਹਣੀ ਸੀ। ਜੇ ਤੁਸੀਂ ਕਹਿੰਦੇ ਤਾਂ ਮੰਨ ਲੈਂਦੀ ਆ ਕਿ ਸੋਹਣੀ ਸੀ, ਪਰ ਮੈਨੂੰ ਕੁਛ ਖਾਸ ਨੀ ਲੱਗੀ। ਮੈਨੂੰ ਤਾਂ ਐ ਲੱਗਦਾ ਜਿਕਣ ਮੁੰਡੇ ਕੁੜੀ ਦੀ ਪਹਿਲਾਂ ਹੀ ਗਿੱਟਮਿੱਟ ਹੁੰਦੀ ਹੈ। ਮੈਨੂੰ ਵੀ ਲੱਗਦਾ ਹੀ ਆ ਮੰਮੀ। ਲੈ ਸੱਸ ਨੂੰ ਤਾਂ ਇਕੱਠੀਆਂ ਹੀ ਬੈਠੀਆਂ, ਕੀ ਗੱਲਾਂ ਹੁੰਦੀਆਂ? ਆ ਜਾ ਬਹਿ ਜਾ, ਤੂੰ ਵੀ ਸੁਣ ਲਾ। ਕੱਲ ਤੇਰੀ ਹਰੀ ਚੁੰਨੀ ਬੜੀ ਸੋਹਣੀ ਲੱਗਦੀ ਸੀ। ਮੈਂ ਲਿਆ ਕੇ ਦਿੱਤੀ ਆ, ਕੱਲੀ ਚੁੰਨੀ ਕਰਕੇ ਨੀ, ਮੇਰੀ ਨੂੰਹ ਹੈ ਹੀ ਸੋਹਣੀ ਆ। ਅੱਛਾ ਛੋਟੀ ਨੂੰਹ ਬਾਰੇ ਕੀ ਕਹੇਗੀ ਫਿਰ ਤੂੰ? ਕਹਿਣਾ ਕੀ ਆ ਭੈਣੇ, ਮੈਨੂੰ ਤਾਂ ਭੋਰਾ ਪਸੰਦ ਨਹੀਂ ਹੈਗੀ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਮੁੰਡੇ ਨੇ ਉਹਦੇ ਵਿੱਚ ਦੇਖਿਆ ਕੀ ਆ ਜਿਹੜਾ ਉਹਦੇ ਨਾਲ ਵਿਆਹ ਕਰਾ ਲਿਆ। ਦੇਖ ਭੈਣੇ, ਰੰਗ ਰੂਪ ਆਪਣੀ ਜਗ੍ਹਾ, ਕੰਮ ਨੂੰ ਤਾਂ ਬਥੇਰੀ ਤੇਜ਼ ਆ।
ਉਹ ਤਾਂ ਹੈ ਭੈਣੇ ਪਰ ਜਾ ਕੇ ਤੇ ਜਾਣਾ ਹੁੰਦਾ ਨਾ ਬੇਇੱਜ਼ਤੀ ਬਹੁਤ ਮਹਿਸੂਸ ਹੁੰਦੀ ਹੈ ਬੇਇੱਜ਼ਤੀ ਕਾਹਦੀ ਭੈਣੇ ਉਹ ਵੀ ਤਾਂ ਰੱਬ ਦਾ ਜੀ ਆ ਰੰਗ ਰੂਪ ਭਾਵੇਂ ਪੱਕਾ ਨੈਣ ਨਕਸ਼ ਤਾਂ ਸੋਹਣੇ ਆ ਬੋਲੀ 'ਚ ਤਾਂ ਉਹਦੀ ਇੰਨੀ ਮਿਠਾਸ ਹੈ ਕਿੰਨਾ ਮਿੱਠਾ ਬੋਲਦੀ ਆ ਐ ਥੋੜ੍ਹਾ ਕਿ ਆਏ ਗਏ ਨੂੰ ਸਤਿ ਸ਼੍ਰੀ ਅਕਾਲ ਬਿਨਾਂ ਬੁਲਾ ਦੇ ਚੱਲ ਛੱਡ ਭੈਣੇ ਤੂੰ ਦੱਸ ਤੂੰ ਕਿਵੇਂ ਆਈ ਸੀ ਮੈਂ ਤਾਂ ਵੈਸੇ ਹੀ ਆਈ ਸੀ ਚੱਲ ਮੈਨੂੰ ਹੁਣ ਕੰਮ ਯਾਦ ਆ ਗਿਆ ਮੈਂ ਤਾਂ ਜਾਂਦੀ ਹਾਂ ਵੈਸੇ ਆਈ ਸੀ ਦਿਮਾਗ ਖਰਾਬ ਕਰ ਦਿੰਦੇ ਗੱਲਾਂ ਕਰ ਕਰਕੇ ਤੂੰ ਆਇਆ ਕਰ ਘੁੱਟ ਚਾਹ ਦੀ ਬਣਾ ਲਿਆ ਮੇਰੇ ਤਾਂ ਸਿਰ ਦੁਖਣ ਲੱਗ ਗਿਆ ਮੰਮੀ ਤੁਹਾਡੇ ਇਕੱਲੇ ਦਾ ਹੀ ਸਿਰ ਦੁਖਣ ਲੱਗ ਗਿਆ ਮੇਰਾ ਵੀ ਤਾਂ ਦੁਖਣ ਲੱਗ ਗਿਆ ਉਹ ਛੋਟੀ ਨੂੰ ਕਹਿ ਦੋ ਉਹ ਬਣਾ ਦੂਗੀ ਚਾਹ ਬਣਾਉਣੀ ਆ ਚਾਹ ਬਣਾਉਣੀ ਆ ਚਾਹ ਇਹਦੇ ਵਾਸਤੇ दवाई ले लो कहते ना फर्क पै जूगा ਮੰਮੀ ਆ ਚਾਹ ਪਈ ਆ ਚਾਹ ਪੀ ਕੇ ਨਾ ਆਰਾਮ ਕਰ ਲਿਓ ਹੁਣ ਤੁਸੀਂ ਥੋੜ੍ਹੀ ਦੇਰ ਠੀਕ ਆ ਮੰਮੀ ਮੰਮੀ ਉਹ ਮੇਰੀ ਤਾਂ ਅੱਖੇ ਲੱਗ ਗਈ ਸੀ ਕੀ ਟਾਈਮ ਹੋ ਗਿਆ ਮੈਂ ਤਾਂ ਤੇਰੀ ਚਾਚੀ ਦੇ ਜਾਣਾ ਸੀ ਮੇਰਾ ਸੂਟ ਪ੍ਰੈਸ ਕਰ ਦਿਓ ਪੁੱਤ ਮੈਂ ਤਾਂ ਆਪ ਪ੍ਰੈਸ ਵਾਲੇ ਤੋਂ ਪ੍ਰੈਸ ਕਰਵਾਉਂਦੀ ਹਾਂ ਮੈਂ ਕਿੱਥੋਂ ਕਰ ਦੂੰਗੀ ਮੈਂ ਤਾਂ ਆਈ ਸੀਗੀ ਮੈਂ ਪਾਰਲਰ ਚੱਲੀ ਹਾਂ ਚੰਗਾ ਮੈਂ ਜਾਂਦੀ ਹਾਂ ਹੁਣ ਮਾੜਾ ਕੋਲ ਕੇ ਖੜ ਜਾ ਜਦੇ ਕੋਈ ਨਾ ਕੋਈ ਕੰਮ ਕਹਿ ਦੂ ਕੀ ਹੋਇਆ ਮੰਮੀ ਕੀ ਗੱਲ ਹੋ ਗਈ ਕੁਛ ਨੀ ਮੇਰਾ ਸਿਰ ਦੁਖਦਾ ਸੀ ਮੈਂ ਤਾਂ ਪਈ ਸੀ ਪੁੱਤ ਉਹ ਤਾਂ ਮੈਨੂੰ ਪਤਾ ਮੈਂ ਉਹਦੀ ਗੱਲ ਨਹੀਂ ਕਰਦਾ ਜਿਹੜਾ ਕੁਛ ਹੁਣ ਹੋਇਆ ਮੈਂ ਉਹਦੀ ਗੱਲ ਕਰਦਾ ਹੁਣ ਮੈਂ ਤੈਨੂੰ ਕੀ ਕਹਾਂ ਮੈਂ ਕਹਿ ਦਿੰਦਾ ਤੁਸੀਂ ਦੋਨਾਂ ਨੂੰਹਾਂ ਦੇ ਵਿੱਚ ਫਰਕ ਰੱਖਦੇ ਹੋ ਮੈਂ ਕੀ ਫਰਕ ਰੱਖਿਆ ਕੋਈ ਅਣਜਾਣ ਵੀ ਦੇਖੂਗਾ ਨਾ ਮੰਮੀ ਉਹ ਵੀ ਦੱਸ ਦੂਗਾ ਵੀ ਤੁਸੀਂ ਦੋਨਾਂ ਨੂੰਹਾਂ 'ਚ ਫਰਕ ਰੱਖਦੇ ਹੋ ਜਿਹੜੀ ਤਾਂ ਨੂੰਹ ਤੁਹਾਨੂੰ ਪੁੱਛਦੀ ਆ ਉਹਨੂੰ ਤੁਸੀਂ ਨਹੀਂ ਪੁੱਛਦੇ ਤੇ ਜਿਹਨੂੰ ਤੁਸੀਂ ਪੁੱਛਦੇ ਹੋ ਉਹ ਤੁਹਾਨੂੰ ਨਹੀਂ ਪੁੱਛਦੀ ਜਿਹਨੂੰ ਤੁਸੀਂ ਸਾਰਾ ਦਿਨ ਬੁਰਾ ਭਲਾ ਬੋਲਦੇ ਹੋ ਨਾ ਤੁਹਾਡੇ ਹਰੇਕ ਕੰਮ ਨੂੰ ਉਹ ਪਹਿਲਾਂ ਭੱਜ ਕੇ ਕਰਦੀ ਆ ਤੇ ਜਿਹਨੂੰ ਬੜੇ ਪਿਆਰ ਦੇ ਨਾਲ ਰੱਖਦੇ ਹੋ ਉਹ ਤੁਹਾਡਾ ਕੋਈ ਕੰਮ ਨਹੀਂ ਕਰਦੀ ਮੰਮੀ ਇੱਕ ਨੂੰ ਤੁਸੀਂ ਅਸਮਾਨ ਦੇ ਉੱਤੇ ਬਿਠਾ ਕੇ ਰੱਖਿਆ ਹੋਇਆ ਤੇ ਦੂਜੀ ਦੀ ਤੁਸੀਂ ਕਦਰ ਨਹੀਂ ਕਰਦੇ ਕਿਹੜੀ ਗੱਲੋਂ ਰੰਗ ਰੂਪ ਕਰਕੇ ਮੰਮੀ ਰੰਗ ਰੂਪ ਨਹੀਂ ਦੇਖੀਦਾ ਹੁੰਦਾ ਬੰਦੇ ਦੇ ਨਾ ਕਰਮ ਦੇਖੀਦੇ ਹੁੰਦੇ ਨੇ ਪੁੱਤ ਨਾ ਬੋਲ ਮੇਰਾ ਸਿਰ ਦੁਖਦਾ ਹੁਣ ਤਾਂ ਦੁਖੂਗਾ ਜੀ ਮੈਂ ਸੱਚੀਆਂ ਗੱਲਾਂ ਜਿਹੜੀਆਂ ਦੱਸਣ ਲੱਗ ਗਿਆ ਭਾਬੀ ਨੂੰ ਚਲੋ ਤੁਸੀਂ ਪਸੰਦ ਕੀਤਾ ਸੀਗਾ ਭਾਬੀ ਤਾਂ ਤੁਹਾਡੀ ਹਰੇਕ ਗੱਲ ਮੰਨਣੀ ਚਾਹੀਦੀ ਹੈ ਨਾ ਉਹ ਤਾਂ ਮੰਨਦੀ ਨਹੀਂ ਤੇ ਜਿਹਨੂੰ ਤੁਸੀਂ ਨਾ ਪਸੰਦ ਕੀਤਾ ਸੀ ਇਹਦਾ ਰੰਗ ਪੱਕਾ ਉਹ ਤੁਹਾਡੀ ਹਰੇਕ ਗੱਲ ਮੰਨਦੀ ਆ ਕਿੰਨੀ ਕਦਰ ਕਰਦੀ ਆ ਮੰਮੀ ਥੋੜ੍ਹਾ ਸਮਝੋ ਜਿਹੜੀ ਗੱਲ ਮੈਂ ਸਮਝਾਉਣੀ ਚਾਹੁੰਦਾ ਆ ਰੰਗਾਂ ਦੇ ਭੇਦਭਾਵ ਦਾ ਜਿਹੜਾ ਫਰਕ ਰੱਖਿਆ ਹੋਇਆ ਨਾ ਇਹਨੂੰ ਦੂਰ ਕਰ ਦਿਓ ਕੱਜਲ ਜਿੰਨਾ ਮਰਜ਼ੀ ਕਾਲਾ ਹੋਵੇ ਅੱਖਾਂ 'ਚ ਹੀ ਪੈਂਦਾ ਸਮਝੋ ਇਸ ਗੱਲ ਨੂੰ ਜਿਹੜੇ ਤੁਸੀਂ ਰੰਗ ਨੂੰ ਲੈ ਕੇ ਆਪਣੇ ਦਿਮਾਗ ਦੇ ਵਿੱਚ ਛਵੀ ਬਣਾਈ ਹੋਈ ਹੈ ਨਾ ਕਿ ਵੀ ਇਹਦਾ ਰੰਗ ਕਾਲਾ ਇਹਦਾ ਰੰਗ ਪੱਕਾ ਮੰਮੀ ਰੰਗ ਇੱਕੋ ਜਿਹਾ ਕਿਸੇ ਦਾ ਵੀ ਨਹੀਂ ਰਹਿੰਦਾ ਹੁੰਦਾ ਟਾਈਮ ਦੇ ਉੱਤੇ ਝੁਰੀਆਂ ਸਾਰਿਆਂ ਦੇ ਆ ਜਾਂਦੀਆਂ ਹੁੰਦੀਆਂ ਨੇ ਕੰਮ ਆਉਂਦੇ ਨੇ ਗੁਣ ਰੰਗ ਨਹੀਂ ਮੈਂ ਸਮਝ ਗਈ ਪੁੱਤ ਵੀਡੀਓ ਦੇ ਅੰਤ ਦੇ ਵਿੱਚ ਨਾ ਹਮੇਸ਼ਾ ਮੰਮੀ ਸਮਝ ਜਾਂਦੇ ਆ ਪਰ ਅਸਲ ਲਾਈਫ ਦੇ ਵਿੱਚ ਕੁਝ ਕੁ ਸੱਸਾਂ ਇਹੋ ਜਿਹੀਆਂ ਨੇ ਜਿਹੜੀਆਂ ਕਦੇ ਨਹੀਂ ਸਮਝ ਸਕਦੀਆਂ ਜਿੰਨਾ ਮਰਜ਼ੀ ਉਹਨਾਂ ਨਾਲ ਮੱਥਾ ਮਾਰ ਲਈਏ ਜਿੰਨਾ ਮਰਜ਼ੀ ਸਮਝਾ ਲਈਏ ਜਿਹੜੇ ਮਰਜ਼ੀ ਤਰੀਕੇ ਦੇ ਨਾਲ ਸਮਝਾ ਲਈਏ ਉਹਨਾਂ ਨੂੰ ਗੱਲ ਸਮਝ ਨਹੀਂ ਲੱਗਦੀ ਪਰ ਉਹ ਰੰਗ ਦੇ ਵਿੱਚ ਅਮੀਰੀ ਗਰੀਬੀ ਦੇ ਵਿੱਚ ਇਹਨਾਂ ਚੀਜ਼ਾਂ ਦੇ ਵਿੱਚ ਭੇਦਭਾਵ ਰੱਖਣੋਂ ਹਟਦੀਆਂ ਨੇ ਜਾਂ ਸਾਡੀ ਇੱਕ ਹੱਥ ਜੋੜ ਕੇ ਬੇਨਤੀ ਆ ਰੰਗ ਰੂਪ ਮਾਲਕ ਦੇ ਦਿੱਤੇ ਹੋਏ ਨੇ ਜੇ ਆਪਣਾ ਧੀ ਪੁੱਤ ਪੱਕੇ ਰੰਗ ਦੇ ਵਿੱਚ ਹੋ ਜਾਵੇ ਜਾਂ
ਉਹਨੂੰ ਕੋਈ ਹੋਰ ਪ੍ਰੋਬਲਮ ਹੋ ਜਾਵੇ ਤਾਂ ਮੈਨੂੰ ਇਸ ਗੱਲ ਦਾ ਜਵਾਬ ਦਿਓ ਕਿ ਆਪਾਂ ਉਹਨੂੰ ਵੀ ਨਿੰਦਣਾ ਸ਼ੁਰੂ ਕਰ ਦਾਂਗੇ। ਹਰੇਕ ਨੂੰ ਆਪਣਾ ਧੀ ਪੁੱਤ ਚੰਗਾ ਲੱਗਦਾ, ਉੱਦਾਂ ਹੀ ਦੂਜੇ ਦਾ ਧੀ ਪੁੱਤ ਹੁੰਦਾ। ਜਦ ਰਿਸ਼ਤਾ ਬਣ ਗਿਆ ਨਾ, ਉਦੋਂ ਨਿੰਦਣ ਵਾਲੀ ਗੱਲ ਦਿਮਾਗ 'ਚ ਨਹੀਂ ਪੈਂਦੀ, ਅਤੇ ਨਾ ਹੀ ਕਿਸੇ ਨੂੰ ਨਿੰਦਣ ਦਿਓ। ਖਰੀਆਂ ਖਰੀਆਂ ਸੁਣਾ ਲਿਆ ਕਰੋ ਚਾਰ। ਤੁਹਾਨੂੰ ਜੇ ਇਹ ਵੀਡੀਓ ਸਾਡੀ ਵਧੀਆ ਲੱਗੀ ਨਾ ਤਾਂ ਸ਼ੇਅਰ ਜ਼ਰੂਰ ਕਰਿਓ, ਪੇਜ ਨੂੰ ਲਾਈਕ ਜ਼ਰੂਰ ਕਰਿਓ, ਕਿਉਂਕਿ ਅਸੀਂ ਤਾਂ ਇੱਦਾਂ ਦੇ ਮੈਸੇਜ ਲੈ ਕੇ ਆਉਂਦੇ ਰਹਾਂਗੇ, ਕਿਉਂਕਿ ਕਈਆਂ ਨੂੰ ਇਹਨਾਂ ਗੱਲਾਂ ਤੋਂ ਤਕਲੀਫ ਵੀ ਬਹੁਤ ਹੁੰਦੀ ਆ, ਪਰ ਅਸੀਂ ਇਹਨਾਂ ਗੱਲਾਂ ਕਰਕੇ ਅਤੇ ਸਾਡੇ ਵੀਡੀਓਜ਼ ਕਰਕੇ ਜੋ ਸਾਨੂੰ ਫੀਡਬੈਕ ਮਿਲਦਾ ਨਾ, ਜੋ ਸਾਨੂੰ ਮੈਸੇਜ ਆਉਂਦੇ ਨੇ, ਸਾਨੂੰ ਪਤਾ ਲੱਗਦਾ ਕਿ ਕਈ ਘਰਾਂ ਦੇ ਵਿੱਚ ਪ੍ਰੋਬਲਮਸ ਸੋਲਵ ਵੀ ਹੋਈਆਂ ਨੇ। ਜੋ ਕਿਹਾ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਘਰ 'ਚ ਸ਼ਾਇਦ ਨਾ ਪ੍ਰੋਬਲਮ ਹੋਵੇ, ਪਰ ਕੀ ਪਤਾ ਇਹ ਵੀਡੀਓ ਦੇਖਣ ਤੋਂ ਬਾਅਦ ਕਿਸੇ ਦੇ ਘਰ ਦੀ ਪ੍ਰੋਬਲਮ ਸੁਧਰ ਜਾਵੇ। ਥੈਂਕ ਯੂ।